सत्कारयोग साडिया भैन साडिया मावं साडिया धीआं साडिया बच्चिया साडे बजुर्गों ने नौजवान वीर ने रल मिल के पिछले दिनों तो लगभग जिवें जानकारी प्राप्त है 19 तारीख की 19 तारीख तो यह गुरमत समागम की लड़ी जी है आरंभ है। 28 तारीक तक इस तरह समागम चलने हैं। अज रात्रि के गुरमत समागम अंदर हाजरियां भर के गुरु की बाणी का कीर्तन चौपाई साहब जी की पावन पवित्र बाणी के पाठ कीर्तन रूप में संगति रूप में आप सारिया ने रल मिल के किए। सत्कारयोग सरदार लहिंगा सिंह तिना के ग्रह विखे अज के विशेष गुरमत समागम सच्चे सतगुरु की सेवा लै रहे हैं और बड़ी चंगी गल है। मैं अक्सर कई बार बेनती करता हूं कि असी लोग अपने जन्मदिन बड़े चावान नाल मनाने हैं। दूजी अर्थ असी लोग अपनिया मैरिज एनीवर्सरियां बड़े चावान नाल मनाने हैं। तीसरी अर्ज असी लोग अपनिया बजुर्गों दियां बरसियां बड़े चावान नाल मनाने हैं। जन्मदिन मनाए व्याह वाले वरेगंढ वो दिन मनाए बजुर्गों दियां बरसियां मनाइया तुहाडे चरणा च सिर रख के तुहानू सजदा करदा साहिबजादियां दी शहीदी दिहाड़ी घर घर मना रहे हैं। आ गल होनी चाहिए। मैं लगातार 19-20 तारीक तो समागम से ही हाँ। पिंड एक दो नगर जाने का मौका मिलया। नौजवान वीर समागम उलीकते ने प्रबंधक कहते ने भी इन्ना समा संगत बह जाएगी। महाराज ने तुहाडे ते कृपा की है कलगी तर सतगुरु ने धन मान गुरु कौर ने गुरुकिया लाला ने शहीदा ने सिंघा ने तुहाडे ते कृपा की है। तुहानू गुरु चरणा विच रोजाना पिछले कई दिनों तो गुरु का सुभाग समा बख्शिश किया होया। दाते दे चरणा च अरदास है दाता होर रहमत करे बख्शिश करे। मैं विचार नूं नेड़े रखा आओ सब तो पहला सच्चे सतगुरु जी के पावन पवित्र चरणों में अरदासा बेनतियां अर्जोइयां जोगणियां करदियां होइयां सतगुरु जी कृपा करके त्रुट के बख्शिश करके अपने दर घर दियां सेवावां लै लैन करवा लैन गुरमत विचारां सच्चे सतगुरु जी करवा लैन। आओ गुरु की संगत जी बख्शो आसीस दोए हाथ जोड़ के बुलंद आवाज विच फतेह का सिमरन सारी ही संगत करियो जी। सर बोलो वाहेगुरु जी का खालसा वाहेगुरु जी का फतेह। सब तो पहली अर्ज तुहाडे अगे करन लगा अल्लाह यार खां जोगी जी ये गल ध्यान च रखना जी वो मुसलमान है। कलगीधर सतगुरु जी की सिफत की कलगीधर बापू जी के लाला की सिफतों ने दो किताबा लिखिया गंज ए शहीदा शहीदान वफा ये किताबा के नाम एक विच उन्हें साका सरहंद लिखिया एक विच उन्हें साका चमकौर साहब लिखा। तुहाडी जानकारी विच जे होवे तुहाडे ज्ञात विच होवे मुसलमाना ने उन्हूं अपने धर्म दे विचों पंथ दे विचों छेक दिता कढ दिता
कह दिता भी ये किसी मुसलमान का बोल चाल नहीं होगा। ये दुख सुख जमने मरने ये घर ना कोई मुसलमान आवे तो ना जावे। कारण कहिंदे तैं गुरु गोबिंद सिंह साहिब दी सिफत कीती है, उहदे दादां दी सिफत कीती है, तां करके किताबां दे पन्ने कहिंदे ने कि 30 साल 25-30 साल उहदे इदां लंघ गए ते इदां दा समां आ गया। लाहौर अनारकली बाजार विच उहदा घर अंतले समय मंजे ते पिया होया ते 5-7 मुसलमान भरा इकट्ठे हो के उहदे कोल गए। कहिंदे अल्लाह यार खां चल कोई गल नहीं, बंदे कोलों गलतियां हो जांदियां ने, तू आप चल के मसीत नहीं जा सकता, काजी मौलवी नूं कह नहीं सकता मेरे कोलों गलती हुई है, तेरा अंतरा वेला है, तू सानू कह दे भी मेरे कोलों गलती हो गई, असी जाके मसीते तेरे वल्लों काजी मौलवी नूं कह देंगे भी माफ कर दिता जाए। की पता केड़े वेले अंतले वेले साह निकल जान, तैनू अगे महामन साहब की गोद विच जगह मिल जाए। अपनी भुल बख्शा अल्लाह यार खां जोगी मंजे ते पिया होया एकदम उठ के बह गया, कहिंदा सजनो ए भुलेखा प्यार विच भिज गया कुछ सतनाम श्री अल्लाह यार खां जोगी एकदम मंजे तो उठ के बह गया, उच्ची आवाज विच कहिंदा सजनो अपने मन का यह भुलेखा कढ लो कि अल्लाह यार खां जोगी कह देगा कि मेरे को गलती हुई। पंजे सत्ते बंदे गुस्से विच आए, क्रोध विच आए, ते एकदम उच्ची आवाज विच कहिंदे कहिंदे तैनू अगे मुहम्मद साहब की गोद विच जगह नहीं मिलनी। आवाज दे के कहिंदा कहिंदा नहीं मिलदी ते ना मिले उहदे बोल, कहिंदा नहीं मिलदी जगह मुहम्मद साहब की गोद विच ते ना मिले। पंजे एक दूजे के मूंह वल वेख के वेखदे कहिंदा की है, कहिंदा नहीं मिलदी जगह मुहम्मद साहब की गोद विच ना मिले। कहिंदा मैनूं इन्ना भरोसा है कि मैनूं करगी तरबाकू की गोद विच जगह मिल जाए। प्यारे ओ अल्लाह यार खां जोगी अपनी रचना विच लिखदा कहिंदा कह गूं गुरु गोबिंद सिंह का सानी ही नहीं है। गुरु गोबिंद सिंह साहिब महाराज की बराबरी करन वाले दुनिया ते कोई नहीं है, ना दुनिया ते पैदा होया ते ना दुनिया ते पैदा होना। सारे गुरु ना दुनिया ते पैदा होया ते ना दुनिया ते पैदा होना। भाई गुरदास सिंह, दो भाई गुरदास ने, एक भाई गुरदास जी एक भाई गुरदास सिंह जी। भाई गुरदास सिंह जी दे बोल तुहानू चेते ने, वह प्रगटियो मर्द अगमड़ा मरियान अकेला। इसे गल वल इशारा है कि दुनिया के तख्ते ते गुरु गोबिंद सिंह साहब इको एक है, इको एक ही रहना है, ना इन्हों वर्गा पैदा होया ते ना इन्हों वर्गा पैदा होना। ते तुहाडे अगे एक अर्ज करदे हां गुरमुखो, जे गुरु गोबिंद सिंह साहब जी वर्गा इस दुनिया के तख्ते ते ना पहला पैदा होया ना बाद विच पैदा होना, ते चार साहिबजादे भी दुनिया के तख्ते ते एक बारी पैदा होए मुड़ के दुनिया के तख्ते ते वह भी कदे पैदा नहीं होए। क्यों भला? क्योंकि बापू गुरु गोबिंद सिंह साहिब वर्गा चाहिए, ते जे उन्हें दोबारा पैदा नहीं होना ते चार साहिबजादे भी दुनिया के तख्ते ते दोबारा पैदा नहीं होना, वह भी चार ही रहने सदा ही। होर अर्ज करां तुहाडे अगे, मैं एक छोटा जिहा नुकता तुहाडे अगे सांझा कर लगा। दुनिया के तख्ते ते तीन बंदे इदां दे होए जिन्हां ने गुरु गोबिंद सिंह साहिब की बराबरी करन दा यतन कीता। तीन बंदे, हैरानी हो जाएगी तिन्ने बंदे मिट्टी विच रोड़े, तिन्ने बंदे मिट्टी च रोड़े।
श्री अमृतसर साहब इधर जलंधर जलंधर वाल उधर हरियाणा जिन्हें जिन्हें भी गुरु गोबिंद सिंह साहब की बराबरी करने का यत्न किया तिने दे तिने मिट्टी में मिल गए। कदे श्री अमृतसर साहब तो आवाज दे के एक कहिंदा सी कलगीधर बापू ने पंज प्यारे बनाए मैं सत सतारे बनावा। याद रखियो तुहानू याद होना कदे आवाजां दे दे के कहिंदा सी कलगीधर बापू ने 52 छड़ाए वाहिगुरु गुरु हरगोबिंद साहब जी महाराज ने 52 छड़ाए। आवाज दे के कहिंदा मैं 58 छड़ा के आया वो नहीं लंबा अजे तक मुड़ के दुनिया के तख्त सत सतारे कहण वाला ना सतारे लभे ते ना सत सतारे कहण वाला लभा। कलगीधर बापू के नां दीआं गूंजां जुगो जुग पै रहीआं ने उहदे प्यारिआं दीआं गूंजां वी जुगो जुग पैंदीआं जाणगीआं। गुरमुखो अगली गल इस दुनिया के तख्त दे उत्ते कलयुग का सब तो वड्डा साका होया है जिस साके नूं आपां कलयुग का सब तो वड्डा साका कह के याद करते हैं भला वो साका किहड़ा जी चांदनी चौंक वाला लिखिया ना कलगीधर बापू जी ने किन्नो वड्डो कलू मह साका कलयुग दे विच सब तो वड्डा साका जिहड़ा है जिहड़ा कलयुग च सब तो वड्डा साका होया है चांदनी चौंक विच होया। दूसरे पासे साडी रसना ते इक बोल अक्सर निकलदा है जदों छोटे साहिबजादियां दी गल आउंदी है ते की कहिंदे आ भला निक्कियां जिंदा बोलो निक्कियां जिंदा फिर बोलो एक बार निकियां जिंदा अगे वड्डे साके वड्डे साके फिर बोलो वड्डे साके। उधर दादे ने कलयुग दा वड्डा साका कर दिता इधर पोतियां ने वड्डे साके बता पोते दादे दे ने धन गुरु गोबिंद सिंह साहब दाता जी ने ला। एक पक्ष मैं थोड़े अगे इन साकियां दे विचों होर रखना है मेरी अपनी दिली तमन्ना कि क्योंकि इन साकियां दे विच जे तुहानूं याद हो साडियां भैणां दा बहुत वड्डा रोल रहा है बड़ियां वड्डियां सेवावां ने उन्हां दी इन साकियां च। बीबी भिखां जी सुन लिओ मेरिया भैणां सारियां मेरिया मावां की नां लिया जी भला मैं बीबी भिखां जी भब्बे नूं सिहारी उत्ते अदक खखे कन्नां उत्ते बिंदी भिखां बीबी भिखां जी ये आलम सिंह दी घरवाली भाई आलम सिंह और ये लड़दियां लड़दियां शहीद हुई है। मेरियो भैनो धीओ बच्चियो मावो ये बीबी लड़दी लड़दी शहीद हुई है जदों कीरतपुर साहब पिछों हमला आया जिन्हों आपां शाही टिब्बी कह के इतिहास में शब्द है शाही टिब्बी उत्थे पहला हमला उत्थे होया 100-150 सिंघां दा जथा ते कमान जिहड़ी है वह भाई उदय सिंह दे हाथ दित्ती गई भाई उदय सिंह दे हाथ कमान दित्ती गई। भाई उदय सिंह इदां दा गुरु का प्यारा है गुरु का सिख है ये भाई मनी सिंह दे परिवार चों है। याद रखियो जी इस साके च आनंदपुर तो आनंदपुर साहब तो छड़न तो लैके चमकौर की गढ़ी जंग के मैदान मैदान तक भाई मनी सिंह के परिवार के 6 जी जिहड़े ने इस साके विच शहीद हो गए। एक परिवार के 6 जी याद रखियो
ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ ਦੋ ਹੋ ਗਏ, ਛੇ ਸ਼ਹੀਦ ਹੋਏ ਇੱਕ ਪਰਿਵਾਰ ਵਿੱਚੋਂ। ਭਾਈ ਉਦੇ ਸਿੰਘ ਉਹ ਗੁਰੂ ਕਾ ਪਿਆਰਾ ਸਿੱਖ ਹੈ, ਇੱਕ ਰਾਜਾ ਕੇਸਰੀ ਚੰਦ ਹੋਇਆ। ਰਾਜਾ ਕੇਸਰੀ ਚੰਦ ਕਦੇ ਛਾਤੀ 'ਤੇ ਹੱਥ ਮਾਰ ਕੇ ਕਹਿੰਦਾ ਸੀ, ਜਦੋਂ ਮਾਰ ਘੇਰਾ ਪਾ ਕੇ ਬੈਠੇ ਨਾ, ਇਹ ਰਾਜਾ ਕੇਸਰੀ ਚੰਦ ਕਦੇ ਛਾਤੀ 'ਤੇ ਹੱਥ ਮਾਰ ਕੇ ਕਹਿੰਦਾ, ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿਰ ਮੈਂ ਵੱਢ ਕੇ ਲਿਆਵਾਂ। ਇਹ ਗੱਲ ਰਾਜਾ ਕੇਸਰੀ ਚੰਦ ਕਹਿੰਦਾ। ਭਾਈ ਉਦੇ ਸਿੰਘ ਕਲਗੀਧਰ ਬਾਪੂ ਦੇ ਚਰਨਾਂ ਵਿੱਚ, ਆਨੰਦਗੜ੍ਹ ਦੇ ਕਿਲ੍ਹੇ 'ਚ ਬਾਪੂ ਦੇ ਚਰਨਾਂ 'ਚ ਸਿਰ ਰੱਖ ਕੇ ਕਹਿੰਦਾ, ਕਹਿੰਦਾ ਬਾਪੂ ਕਿਰਪਾ ਕਰ, ਸਿਰ 'ਤੇ ਹੱਥ ਰੱਖ ਅਤੇ ਕੰਨ 'ਤੇ ਥਾਪੜਾ ਦੇ। ਕੰਨ ਕਹਿੰਦੇ ਨੇ ਪਿੱਠ ਨੂੰ। ਬਾਪੂ ਸਿਰ 'ਤੇ ਵੀ ਹੱਥ ਰੱਖਦੇ, ਕੰਨ 'ਤੇ ਵੀ ਥਾਪੜਾ ਦੇ, ਅਤੇ ਕਲਗੀਧਰ ਬਾਪੂ ਹੱਸ ਕੇ ਕਹਿੰਦੇ ਨੇ, ਉਹਦੇ ਸਿਰ ਕੀ ਗੱਲ, ਅੱਜ ਇੰਨੀ ਬਖਸ਼ਿਸ਼ ਕਿਉਂ ਲੈਣ ਲੱਗਾ। ਉੱਚੀ ਆਵਾਜ਼ ਵਿੱਚ ਕਹਿੰਦਾ ਬਾਪੂ, ਕੇਸਰੀ ਚੰਦ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿਰ ਵੱਢ ਕੇ ਲਿਆਵਾਂਗਾ, ਮੇਰੇ 'ਤੇ ਕਿਰਪਾ ਕਰ, ਮੈਂ ਕੇਸਰੀ ਚੰਦ ਦਾ ਸਿਰ ਵੱਢ ਕੇ ਤੇਰੇ ਚਰਨਾਂ 'ਚ ਰੱਖਦਾ। ਅਤੇ ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਵੱਢ ਕੇ ਕਲਗੀਧਰ ਬਾਪੂ ਦੇ ਚਰਨਾਂ 'ਚ ਰੱਖਿਆ ਸੀ। ਸਾਨੂੰ ਦਸ਼ਮੇਸ਼ ਬਾਪੂ ਕਿੰਨਾ ਪਿਆਰਾ ਹੈ, ਕਲਗੀਧਰ ਬਾਪੂ ਜੀ ਨਾਲ ਸਾਡਾ ਕਿੰਨਾ ਪਿਆਰ ਹੈ। ਉਹ ਭਾਈ ਉਦੇ ਸਿੰਘ ਜਦੋਂ ਹਮਲਾ ਹੋਇਆ, ਉਹਨਾਂ ਮੈਂ ਗੱਲ ਕਰ ਰਿਹਾ ਬੀਬੀ ਭਿੱਖਾਂ ਦੀ, ਤੁਹਾਡਾ ਧਿਆਨ ਮੇਰੀ ਉਹ ਭੈਣ ਉੱਥੇ ਰੱਖਿਓ, ਬੀਬੀ ਭਿੱਖਾਂ ਜੀ ਜਿਹੜਾ ਪਹਿਲਾ ਜਥਾ 100-150 ਸਿੰਘਾਂ ਦਾ ਕਲਗੀਧਰ ਸਤਿਗੁਰੂ ਜੀ ਨੇ ਸੇਵਾ ਲਾਈ ਸ਼ਾਹੀ ਬੀਬੀ 'ਤੇ, ਨਾਲ ਹੀ ਭਾਈ ਉਦੇ ਸਿੰਘ ਨੂੰ ਇੱਕ ਗੱਲ ਕਹੀ, ਕਹਿਣ ਲੱਗੇ ਉਹਦੇ ਸਿਆਂ ਅੰਮ੍ਰਿਤ ਵੇਲੇ ਦਾ ਸਮਾਂ ਹੋ ਜਾਣਾ, ਥੋੜ੍ਹੀ ਦੇਰ ਬਾਅਦ ਨਿਤਨੇਮ ਦਾ ਸਮਾਂ ਹੋ ਜਾਣਾ, ਆਸਾ ਕੀ ਵਾਰ ਦਾ ਸਮਾਂ ਹੋ ਜਾਣਾ। ਅਤੇ ਭਾਈ ਉਦੇ ਸਿੰਘ ਨੇ ਕਲਗੀਧਰ ਬਾਪੂ ਦੇ ਚਰਨਾਂ ਦੇ ਉੱਤੇ ਹੱਥ ਲਾ ਕੇ ਬਾਪੂ ਕੋਲੋਂ ਫਿਰ ਥਾਪੜਾ ਲਿਆ ਸੀ। ਕਹਿੰਦਾ ਬਾਪੂ, ਜਿੰਨਾ ਚਿਰ ਤੱਕ ਨਿਤਨੇਮ ਸੰਪੂਰਨ ਨਹੀਂ ਹੋ ਜਾਂਦਾ, ਮੈਂ ਇਹਨਾਂ ਨੂੰ ਪੈਰ ਅਗਾਂਹ ਨਹੀਂ ਪੁੱਟਣ ਦਿੰਦਾ। ਉਹਨਾਂ ਚਿਰ ਤੱਕ ਇਹਨਾਂ ਦੇ ਪੈਰ ਗਾਂਹ ਨਹੀਂ ਪੁੱਟਣ ਦਿੰਦਾ ਮੈਂ ਇਹਨਾਂ ਨੂੰ। ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਿਆਰ ਵਿੱਚ ਭਿੱਜ ਕੇ ਇੱਕ ਵਾਰ ਆਖੋ ਸਤਨਾਮ ਸ਼੍ਰੀ। ਉਹ ਜਿਹੜਾ ਜਥਾ ਹੈ ਨਾ 100-150 ਸਿੰਘਾਂ ਦਾ ਜਥਾ, ਉਸ ਜਥੇ ਦੇ ਵਿੱਚ ਬੀਬੀ ਭਿੱਖਾਂ ਦੀ ਸ਼ਹਾਦਤ ਹੋਈ, ਲੜਦੀ ਲੜਦੀ ਉਹ ਸ਼ਹੀਦ ਹੋਈ ਬੀਬੀ ਭਿੱਖਾਂ। ਕੋਟਲੇ ਪਿੰਡ ਦੇ ਨਿਹੰਗ ਖਾਨ ਦੀ ਬੱਚੀ ਮਮਤਾਜ ਨੂੰ ਕਿਹੜਾ ਭੁੱਲ ਜਾਓ, ਕਦੇ ਨਹੀਂ ਭੁੱਲ ਸਕਦੇ। ਉਸ ਧੀ ਦਾ ਪੰਥ ਸਦਾ ਹੀ ਕਰਜ਼ਦਾਰ ਰਹੇਗਾ, ਸਦਾ ਹੀ। ਕਿੰਨੀ ਉਮਰ ਦਿੱਤੀ ਭਲਾ ਵਾਹਿਗੁਰੂ ਜੀ ਨੇ ਉਹਨੂੰ? ਕੁਝ ਵਿਦਵਾਨ 131 ਕਹਿੰਦੇ ਨੇ, ਕੁਝ 135 ਕਹਿੰਦੇ ਨੇ, ਕੋਈ ਵੀ ਚਲੋ 130 ਤੋਂ ਉੱਤੇ ਉੱਤੇ ਮੰਨੋ, ਬੜੀ ਵੱਡੀ ਉਮਰ ਹੈ। ਜਿੰਨਾ ਚਿਰ ਦੁਨੀਆਂ ਦੇ ਤਖ਼ਤੇ 'ਤੇ ਰਹੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਂ ਲੈ ਕੇ ਬੰਦਗੀ ਕਰਦੀ, ਬੜਾ ਵੱਡਾ ਸਦਕਾ ਹੈ ਉਹਦਾ। ਨਿਕਾਹ ਨਹੀਂ ਕਰਵਾਇਆ, ਉਹਦੇ ਵਰਗਾ ਸਿਦਕ, ਅੱਜ ਮੈਂ ਕਹਿੰਦਾ ਤੁਹਾਡੇ ਅੱਗੇ ਭੈਣੋ ਬੇਨਤੀ ਕਰਕੇ, ਉਹਦੇ ਵਰਗਾ ਸਿਦਕ, ਉਹਦੇ ਵਰਗੀ ਬੰਦਗੀ, ਉਹਦੇ ਵਰਗਾ ਕਲਗੀਧਰ ਬਾਪੂ ਦੇ ਚਰਨਾਂ ਨਾਲ ਪਿਆਰ, ਕਿਤੇ ਅਰਦਾਸ ਕਰਕੇ ਕਲਗੀਧਰ ਬਾਪੂ ਦੇ ਅੱਗੇ ਝੋਲੀ ਅੱਡ ਕੇ ਮੰਗੀ, ਮਹਾਰਾਜ ਉਹਦੇ ਵਰਗਾ ਸਦਕ ਸਾਡੀ ਝੋਲੀ ਪਾ, ਉਹਦੇ ਵਰਗਾ ਪਿਆਰ ਸਾਡੀ ਝੋਲੀ ਪਾ, ਉਹਦੇ ਵਰਗੀ ਬੰਦਗੀ ਸਾਡੀ ਝੋਲੀ ਵਿੱਚ ਪਾ। ਤੀਸਰੀ ਬੀਬੀ ਜਿਹਨੂੰ ਬੀਬੀ ਹਰਸ਼ਰਨ ਕੌਰ ਜੀ ਕਹਿੰਦੇ ਨੇ, ਸ਼ਰਨ ਕੌਰ ਬੀਬੀ, ਰਾਏਪੁਰ ਪਿੰਡ ਦੀ ਰਹਿਣ ਵਾਲੀ ਹੋ, ਰਾਏਪੁਰ ਪਿੰਡ ਦੀ ਰਹਿਣ ਵਾਲੀ,
ਜਿਨੇ ਚਮਕੌਰ ਗੜੀ ਦੇ ਸਮੂਹ ਸ਼ਹੀਦਾਂ ਦਾ ਸਸਕਾਰ ਕਰਨ ਦੀ ਸੇਵਾ ਨਿਭਾਈ ਉਹ ਤੀ ਚੇਤੇ ਰੱਖਿਓ। ਸੌਖਾ ਕੰਮ ਨਹੀਂ ਉਹਨਾਂ ਸਮੇਂ 'ਚ। ਅਤੇ ਜਦੋਂ ਹਕੂਮਤ ਨੇ ਇਸ ਗੱਲ ਦੀ ਬੁਨਿਆਦੀ ਕਰਵਾਈ ਹੋਵੇ ਵੀ ਕੋਈ ਗੜੀ ਦੇ ਨੇੜੇ ਨਾ ਆਵੇ, ਕੋਈ ਗੜੀ ਦੇ ਆਲੇ ਦੁਆਲੇ ਨਾ ਆਵੇ, ਜਿਹੜਾ ਗੜੀ ਦੇ ਆਲੇ ਦੁਆਲੇ ਆਇਆ ਉਹ ਹਕੂਮਤ ਦਾ ਬਾਗੀ ਹੋਏਗਾ, ਮਾਰ ਦਿੱਤਾ ਜਾਏਗਾ, ਫੜਿਆ ਗਿਆ, ਸਜ਼ਾ ਦਿੱਤੀ ਜਾਏਗੀ। ਉਹਨਾਂ ਸਮੇਂ 'ਚ ਕਿੱਡੀ ਵੱਡੀ ਉਹਦੇ ਕੋਲ ਦਲੇਰੀ ਹੋਊ, ਕਿੱਡਾ ਵੱਡਾ ਭਰੋਸਾ ਦਾ ਕਲਗੀਧਰ ਬਾਪੂ ਦੇ ਚਰਨਾਂ 'ਤੇ ਹੋਊ, ਜਿਹੜੀ ਘਰੋਂ ਕਲਗੀਧਰ ਬਾਪੂ ਅੱਗੇ ਅਰਦਾਸ ਕਰਕੇ ਅਤੇ ਆਪਣੇ ਘਰੋਂ ਤੁਰੀ। ਉਹਦੀ ਮਾਂ ਨੇ ਉਹਨੂੰ ਇੱਕ ਭਾਂਡਾ ਦਿੱਤਾ, ਇੱਕ ਰੂਣ ਦਿੱਤਾ, ਥੋੜ੍ਹਾ ਜਲ ਦਿੱਤਾ ਅਤੇ ਕਿਹਾ ਸੀ ਧੀਏ ਸ਼ਹੀਦਾਂ ਦਾ ਸਾਹਿਬਜ਼ਾਦਿਆਂ ਦਾ ਇਸ਼ਨਾਨ ਤਾਂ ਨਹੀਂ ਹੋਣਾ, ਨਹੀਂ ਕਰਵਾਇਆ ਜਾ ਸਕਦਾ, ਪਰ ਜਿਹੜਾ ਤੈਨੂੰ ਪਾਣੀ ਦੇਣ ਲੱਗੀਆਂ, ਆ ਕੱਪੜਾ ਦੇਣ ਲੱਗੀਆਂ, ਲੂਣ ਦੇਣ ਲੱਗੀਆਂ, ਇਹਦੇ ਨਾਲ ਸਾਹਿਬਜ਼ਾਦਿਆਂ ਦੇ ਮੁੱਖ ਜਿਹੜੇ ਆ ਸਾਫ਼ ਜ਼ਰੂਰ ਕਰ ਦਿਆ। ਮੈਂ ਬਸ ਅੱਜ ਇਸ ਪੱਖ ਦੇ ਉੱਤੇ ਬੋਲਣਾ ਵੀ ਇਸ ਸਾਕੇ ਇਹਨਾਂ ਸਾਕਿਆਂ 'ਚ ਸਾਡੀਆਂ ਧੀਆਂ ਦਾ, ਭੈਣਾਂ ਦਾ, ਮਾਵਾਂ ਦਾ ਕਿੱਡਾ ਵੱਡਾ ਰੋਲ ਹੈ, ਕਿੱਡੀ ਵੱਡੀ ਸੇਵਾ ਹੈ। ਅਤੇ ਫਿਰ ਉਹਨਾਂ ਦਾ ਸਸਕਾਰ ਕਰਦੀ ਕਰਦੀ ਸੋਹਲਾ ਸਾਹਿਬ ਦੀ ਬਾਣੀ ਪੜ੍ਹਦੀ, ਕੁਝ ਵਿਦਵਾਨ ਕਹਿੰਦੇ ਨੇ ਸੋਹਲਾ ਸਾਹਿਬ ਦੀ ਬਾਣੀ ਪੜ੍ਹਦੀ, ਕੁਝ ਵਿਦਵਾਨ ਕਹਿੰਦੇ ਨੇ ਉਹਦੇ ਹੱਥ ਵਿੱਚ ਸ੍ਰੀ ਸਾਹਿਬ ਵੀ ਸੀ, ਉਹ ਲੜੀ ਵੀ ਹੈ, ਉਹਨੇ ਮੁਕਾਬਲਾ ਵੀ ਕੀਤਾ, ਪੰਜਾਂ ਸੱਤਾਂ ਦਾ ਸੌਦਾ ਵੀ ਲਾਇਆ, ਲੜਦੀ ਲੜਦੀ ਜ਼ਖਮੀ ਹੋਈ, ਜਾਲਮਾਂ ਨੇ ਉਹਨੂੰ ਚੁੱਕ ਕੇ ਬਲਦੀ ਹੋਈ ਚਖਾ ਵਿੱਚ ਸੁੱਟ ਕੇ ਸੜ ਕੇ ਸ਼ਹੀਦ ਕਰ ਦਿੱਤਾ ਸਦਕੇ ਉਸ ਧੀ ਦੇ। ਉਸ ਧੀ ਦੇ ਚਰਨਾਂ ਵਿੱਚ ਵੀ ਸਾਡੀ ਨਮਸਕਾਰ। ਉਸ ਬੱਚੀ ਦਾ ਨਾਂ ਬੀਬੀ ਹਰਸ਼ਰਨ ਕੌਰ ਕਰਕੇ ਹੈ। ਹੁਣ ਆਓ ਜਰਾ ਦੂਸਰੇ ਪਾਸੇ, ਛੰਨ ਕਿੱਦਾਂ ਦੀ ਹੁੰਦੀ ਹੈ ਸਾਨੂੰ ਸਾਰਿਆਂ ਨੂੰ ਪਤਾ, ਛੰਨ ਕਿੱਦਾਂ ਦੀ ਹੁੰਦੀ ਹੈ। ਛੰਨ ਵਿੱਚ ਕੱਖ ਹੁੰਦੇ ਨੇ, ਡੰਡੇ ਗੱਡ ਲਏ ਜਾਂਦੇ ਨੇ, ਡੰਡਿਆਂ ਦੇ ਆਲੇ ਦੁਆਲੇ ਕਾਨੇ ਲਾ ਲੈਂਦੇ ਨੇ, ਸਰਕੜਾ ਲਾ ਲਿਆ, ਕਾਨੇ ਲਾ ਲਏ, ਉੱਤੇ ਸਰਕੜਾ ਪਾ ਲਿਆ ਜਾਂ ਕਾਨੇ ਪਾ ਲਏ ਜਾਂ ਉੱਤੇ ਘਾਹ ਫੂਸ ਪਾ ਲਿਆ। ਉਸ ਛੰਨ ਦੇ ਅੰਦਰ ਜਿਹਨੂੰ ਆਪਾਂ ਭਾਈ ਪੰਮਾ ਜੀ ਕਹਿੰਦੇ ਹਾਂ, ਮਾਸ਼ਕੀ ਹੈ, ਉਹਦੀ ਛੰਨ ਦੇ ਵਿੱਚ ਮਾਂ ਜੀ ਨੇ ਅਤੇ ਗੁਰੂ ਦੀਆਂ ਲਾਡਾਂ ਨੇ ਰਾਤ ਕੱਢੀ। ਮੈਂ ਜਿਹੜੀ ਬੇਨਤੀ ਕਰਨੀ ਤੁਸੀਂ ਉਹਦੇ ਉੱਤੇ ਤਵੱਜੋ ਦਿਓ। ਬਸ ਅਤੇ ਯਾਦ ਰੱਖਣਾ ਜੀ, ਉਸ ਛੰਨ ਦੀ ਜਗ੍ਹਾ 'ਤੇ ਅੱਜ ਭਾਵੇਂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪਰ ਜਿਹੜਾ ਨਾਲ ਸ਼ਬਦ ਛੰਨ ਜੁੜ ਗਿਆ ਨਾ, ਕੁੰਮੇ ਮਾਸ਼ਕੀ ਦੀ ਛੰਨ ਵੀ ਜਿਹੜੀ ਆ ਉਹ ਪਿਆਰੇ ਜੁਗੋ ਜੁਗ ਅਟਲ ਹੋ ਗਈ ਛੰਨ ਵੀ, ਨਹੀਂ ਤਾਂ ਲੋਕਾਂ ਦੀਆਂ ਬਣਾਈਆਂ ਹੋਈਆਂ ਛੰਨਾਂ ਕਿੰਨਾ ਕੁ ਚਿਰ ਰਹਿੰਦੀਆਂ ਨੇ ਪਤਾ, ਜਾਣਦੇ ਹੀ ਹਾਂ, ਬਹੁਤਾ ਚਿਰ ਨਹੀਂ ਰਹਿੰਦੀਆਂ ਛੰਨਾਂ ਬਣਾਈਆਂ, ਛੇਤੀ ਟਾਟੇ ਵੀ ਉੱਡ ਜਾਂਦੀਆਂ, ਡਿੱਗ ਜਾਂਦੀਆਂ। ਪਰ ਕੁੰਨੇ ਮਾਸ਼ਕੀ ਦੀ ਛੰਨ ਜੁੜੀ ਆ ਰਹਿੰਦੀ ਦੁਨੀਆਂ ਤੱਕ ਅਮਰ ਰਹੇ। ਅਤੇ ਬੀਬੀ ਲਕਸ਼ਮੀ ਕੁੰਮੇ ਮਾਸ਼ਕੀ ਦੇ ਘਰ, ਕੀ ਨਾਂ ਜੀ ਬੀਬੀ ਦਾ ਬੋਲੋ, ਭੈਣੋ ਸਾਰੀਆਂ ਬੋਲੋ, ਵੀਰ ਬੋਲੋ ਸਾਰੇ, ਬੀਬੀ ਲਕਸ਼ਮੀ, ਜਿਨ੍ਹਾਂ ਨੇ ਜਿਵੇਂ ਦਾ ਵੀ ਰੁੱਖਾ ਮਿੱਸਾ ਪ੍ਰਸ਼ਾਦਾ ਉਹਨਾਂ ਕੋਲ ਸਮਰੱਥਾ ਸੀ, ਉਹਨਾਂ ਨੇ ਬਣਾ ਕੇ ਮਾਂ ਜੀ ਨੂੰ ਅਤੇ ਪੋਤਿਆਂ ਨੂੰ ਛਕਾਇਆ। ਉਹਨਾਂ ਸਮੇਂ ਵਿੱਚ ਹੋਰ ਅੱਗੇ ਚੱਲੋ, ਯਾਦ ਕਰੋ ਬੀਬੀ ਭੋਈ ਅਤੇ ਮਾਤਾ ਖੀਮੀ,
ये सारे नाम तुहानू याद होने चाहिए ने। वैसे साकी मान लो तुहानू कल नू पुछ लीए, तुहानू परसों नू पुछ लीए भी केड़ियां केड़ियां बीबियां दे, ये ना होवे भी एक कन्नी सुनी तो दूजे कन्नी कढ़ती आई गल। चलो जे पूरे नहीं होणगे ते अद्धे चेते कर लिओ, नहीं तो वंड के चेते कर लो। वंड के चेते कर लो दा भाव अद्धा एक भैन चेते कर लो, अद्धे ना अद्धे भैन दूजी कर लो, एक दूजे नाल वंड लो, पूरे हो जाणगे। एदा नेड़े करके गल विशे उत्ते बीबी पोई ते बीबी खेमी, ए कौन ने दोवें जानियां? ए भाई मोती राम मेहरा जी की मां ते उहदी घर वाली। किड्डी वड्डी सेवा मां ने दुध गर्म करके दिता, मां ने दुध गर्म करके भांडे च पा के पुत दे हाथ बनाया, ते घरवाली ने जिहड़ा उहदे कोले मेहनत मशक्कत घालना करके गहना गट्टा बनाया सी उहनूं कपड़े विच लपेट के, वेखो किद्दां किद्दां दे सेवादार ने, किद्दां किद्दां दे सेवादार। सेवा करदिया जाना भी वार गए, सेवा करदिया सोना भी वार गए। और इथों तक पम्मे पुरोहित ने, पम्मा पुरोहित उन्हें चुगली लाई सी वजीर खां कोले के मोती राम मेरे ने दुध पिया, फिर की होया सेवा करदिया करदिया जो गल हकूमत कन्ना तक पहुंची ते फिर सने परिवार बीबी भोई बीबी खेमी पुत नारायणा ते मोती राम मेरा चारे दे चारे। याद रखियो जी सेवा करद्या करद्या अपना आपा वार गए, सेवा करद्या करद्या सोना गुरु के चरणों को कुर्बान करता। भाई मोती राम मेहरे का सारे का सारा टब्बर कुल्लू के विचों दी लगा दिता गया। भुलियो ना कदे बीबी भोई ते बीबी खेमी कुल्लू के विचों दी लगी कलंगियां ने नौ सस कोल्लू दे विचों दी पीड़ दित्तियां गईयां। करो चेते दीवान टोडर मल दी घरवाली प्यारियो साहिबजादा बाबा फतेह सिंह साहिब नूं जदों संस्कार करन लई लैके जाणा ते दीवान टोडर मल दी घरवाली ने ऐदां बाहां दे विच लिया, बाबा फतेह सिंह साहिब जी नूं सरहंद की धरती ते दीवारां दे कोलों चुक के ते गुरद्वारा ज्योति स्वरूप साहिब तक लैके जाण वाली दीवान टोडर मल दी घरवाली सेवा जी विखो। होर चलो वजीर खान दी बेगम कहिंदे ने जदों ने साहिबजादियां दी शहादत वाली खबर सुनी उन्हें छाल मार के अपना आपा मिटा दिता भी गुरु के लाला इदां क्यों मारिया गया। कदे भुलनिया नहीं चाहिए ये बीबिया सन। तो मैं उत्थे तुहाडा ध्यान लियावां सीस चुका के आदर करा नीहां विच खलोतियां दा देण कोई नहीं दे सकदा मां गुजरी दे उत्तियां दा
कोई नहीं दे सकदा। मां गुजरी दे पोतियां दा, मां गुजरी दे पोतियां दा, ते मां गुजर पा कदे नहीं भुले। तेरा शहीदियां किनिया जी? लिखिया कहिंदे संसार की सब तो महान औरत, संसार की सुन लियो, संसार की सब तो महान औरत, बोलो संसार की सब तो महान, संसार की सब तो महान बीबी कौन है भला? मां गुजर। मां गुजर कौन? ईमानदारी नाल कन्या ने जीवन पढ़िया मां गुजर देखियो बेचारे सतगुरु समत बख्शे। तेरा शहीदियां का नाम मैं उत्थे लियावां तुहाडा ध्यान ते विचार संकोचन इन्नी गल कह। तेरा शहीद कड़े कड़े ने? आप शहीद, पति शहीद, भरा शहीद, पुत्र शहीद। फिर सुन लो, आप, पति, भरा ते पुत्र, चार हो गए, चारों दे पोते, अठ हो गए ते पांच हो दी ननान दे पुत्र, बीबी वीरो दे। बीबी वीरो कौन है भला? धन गुरु हरगोबिंद साहिब जी की भैन। सानू बहुतियां नू धन गुरु हरगोबिंद साहिब दाता जी की भैन का नाम चेते चेते कर लो। बीबी वीरो जी, बीबी वीरो दे पांच पुत, जीत मल, संघो शाह, हठी मल, इत्यादि दो होर, पंज, पंजे दे पंजे शहीद, पंजे शहीद। सोहन सिंह सीतल साहब जी कहते हम कहने हो गए जी, चार ते चार अठ ते पंज तेरह, बोलो चार ते चार अठ ते पंज तेरह, तेरह शहीदियां का नाम है मां गुजर। इस करके देन कोई नहीं दे सकदा, मां गुजरी दे पोतियां दा, मां गुजरी दे पोतियां दा, मां गुजरी दे पोतियां दा। अखीर एक बेनती, एक नुकता इतिहास चो होर, ते मैं नाल ही बेनती कर लगा जी, तुहाडे कोल दोए हाथ जोड़ के खिमा भी मंगागा मैं अज की हाजरी जिहड़ी है, क्योंकि रुझेवें ज़्यादा सी, अजे समागम है, मुकेरियां चल रही है, 7 बजे तो लैके 10 बजे तक का समागम है। मैं उन्होंने कहा कि मेरा समा अगे पिछे कर मैं हाजरी भर लगा, क्योंकि मैं 28 तरीक की हाजरी अज भर लगा। उहदा कारण कि कल नूं जाणा जी, बॉम्बे चल जाणा, धन गुरु हरगोबिंद साहब दाता ही लैके चले आ, उन्होंने बख्शिश की है, उन्होंने लैके जाना। जिस परिवार 28 तरीक का समागम है, उस परिवार बहुत ही सत्कारयोग वीर जसविंदर सिंह जी जड़े बॉम्बे रेंदे, उन्होंने ये प्रोग्राम सारा उलीकिया। उन्होंने गुरद्वारा गरना साहब कथा सुनी, मिले, वो कहते भी तुम्हें बॉम्बे लैके जाना। उन्होंने उत्थे प्रबंधकों नाल गलबात करके गुरु गोबिंद सिंह साहब जी के प्रकाश दिहाड़े के संबंध में समागम उलीके, तो उन्होंने उतों श्रोमणी गुरद्वारा प्रबंधक कमेटी श्री अमृतसर साहब सकत्तर साहब ने गुरद्वारा साहब की लैटर भेज के तो मंग की भी सानू 5-6 दिन इन्होंने चाहिए। सो अज ही मैं पता लगा, कल शाम ही पता लगा सी, अज सवेरे भी तुहाडी चिट्ठी आई है। सो तां फिर मैं अज टिकट जिहड़ी आ प्लेन की करवाई आ, तो कल जाऊंगा।
ਸੋ ਇਸ ਕਰਕੇ ਮੈਂ ਅੱਜ ਦੀ ਹਾਜ਼ਰੀ ਜਿਹੜੀ 28 ਤਰੀਕ ਨੂੰ ਭਰਨੀ ਸੀ ਅੱਜ ਭਰ ਕੇ ਚੱਲਿਆ। ਸੋ ਇਸ ਕਰਕੇ ਆਓ ਨੇੜੇ ਕਰ ਲਵਾਂ ਅਤੇ ਇਤਿਹਾਸ ਦੇ ਦੋ ਨੁਕਤੇ ਹੋਰ ਸੁਣ ਜਿਹੜੀ ਤੁਹਾਡੇ ਅੱਗੇ ਅਰਜ਼ ਕਰ ਲੈਣਾ। ਜਦੋਂ ਵੱਡੇ ਸਾਹਿਬਜ਼ਾਦੇ ਬਾਪੂ ਨੇ ਜੰਗ ਦੇ ਮੈਦਾਨ ਵੱਲ ਨੂੰ ਤੋਰੇ, ਕੁਝ ਕਿਹਾ ਸੀ ਬਾਪੂ, ਕੀ ਕਿਹਾ ਸੀ ਸੁਣ ਲਓ। ਬਾਪੂ ਕਹਿੰਦਾ ਸੀ, ਪੁੱਤ ਅਜੀਤ ਸਿੰਘ, ਜਦੋਂ ਤੇਰੀ ਛਾਤੀ 'ਚ ਦੁਸ਼ਮਣ ਦਾ ਤੀਰ ਵੱਜੇ ਹਾਏ ਨਹੀਂ ਕਹਿਣਾ, ਸੀ ਨਹੀਂ ਕਹਿਣਾ, ਨਾ ਤੇਰੇ ਮੁੱਖ ਚੋਂ ਹਾਏ ਨਿਕਲੇ, ਨਾ ਤੇਰੇ ਮੁੱਖ ਚੋਂ ਸੀ ਨਿਕਲੇ, ਤੇਰੇ ਮੁੱਖ ਵਿੱਚੋਂ ਮੇਰੇ ਲਾਲ ਵਾਹਿਗੁਰੂ ਨਿਕਲੇ। ਕਲਗੀਧਰ ਬਾਪੂ ਕਹਿੰਦਾ ਉਹ ਭਲੇ ਹੋ। ਕਲਗੀਧਰ ਬਾਪੂ ਤੇ ਪੁੱਤਾਂ ਦੀਆਂ ਛਾਤੀਆਂ ਵਿੱਚ ਤੀਰ ਲੰਘਾ ਕੇ ਵੀ ਕਹਿੰਦਾ ਪੁੱਤ ਤੂੰ ਵਾਹਿਗੁਰੂ ਕਹਿਣਾ। ਆਪਾਂ ਇਹਨਾਂ ਦਿਨਾਂ ਵਿੱਚ ਘਰਾਂ ਵਿੱਚ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ। 28 ਤਰੀਕ 10 ਵਜੇ 10 ਮਿੰਟ ਬਹਿ ਕੇ ਚੌਂਕੜਾ ਲਾ ਕੇ ਆਪੋ ਆਪਣੇ ਘਰਾਂ 'ਚ ਮੂਲ ਮੰਤਰ ਦਾ ਪਾਠ ਕਰਿਓ, ਕਿਉਂਕਿ ਉਹ ਸਮਾਂ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਉਹ ਸਮਾਂ ਇਹ ਬੇਨਤੀ ਹੈ ਤੁਹਾਡੇ ਅੱਗੇ, ਕੱਲ੍ਹ ਨੂੰ ਨਗਰ ਕੀਰਤਨ ਹੈ, ਸ਼ਹੀਦੀ ਦਿਹਾੜੇ ਵੀ ਚੱਲ ਰਹੇ ਨੇ ਵਿੱਚ ਨਗਰ ਕੀਰਤਨ ਹੈ। ਵੱਖਰਾ ਵਿਸ਼ਾ ਮੈਂ ਛੋਹਣਾ ਨਹੀਂ ਚਾਹੁੰਦਾ, ਕਿਉਂਕਿ ਮੇਰੀ ਕੀਤੀ ਗੱਲ ਬੜੀ ਦੂਰ ਜਾਂਦੀ ਹੈ, ਪਰ ਮੈਂ ਇੰਨੀ ਕੁਰਜ ਤੁਹਾਡੇ ਅੱਗੇ ਜ਼ਰੂਰ ਹੱਥ ਜੋੜ ਕੇ ਬੇਨਤੀ ਕਰ ਜਾਵਾਂਗਾ। ਠੀਕ ਹੈ, ਤੁਸੀਂ ਨਗਰ ਕੀਰਤਨ ਅਤੇ ਸੰਗਤਾਂ ਦੀ ਸੇਵਾ ਕਰਨੀ ਹੈ, ਕੋਈ ਲੰਗਰਾਂ ਦਾ ਪ੍ਰਬੰਧ ਵੀ ਕਰਨਾ ਹੋ, ਸਾਦਾ ਜਿਹਾ ਕਰਿਓ, ਮੇਰੀ ਬੇਨਤੀ। ਲੰਗਰ ਵੀ ਜੇ ਕਿਸੇ ਕਰਨਾ ਹੋ ਤਾਂ ਸਾਦਾ ਜਿਹਾ ਕਰਿਓ। ਸ਼ਹੀਦੀ ਦਿਹਾੜੇ ਚੱਲਦੇ ਨੇ, ਮੁਕੇਰੀਆਂ ਜਾਣ ਦਾ ਮੌਕਾ ਮਿਲਿਆ ਮੈਨੂੰ ਦੁਪਹਿਰ ਵੇਲੇ, ਦੁਪਹਿਰੇ ਵੀ ਸਮਾਗਮ ਸੀ ਮੁਕੇਰੀਆਂ, ਅਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਉਹਨਾਂ ਨੇ ਨਗਰ ਕੀਰਤਨ ਕੱਢਿਆ ਪ੍ਰਕਾਸ਼ ਦਿਹਾੜੀ ਦੇ ਸੰਬੰਧ ਵਿੱਚ, ਅਤੇ ਪਟਾਕੇ ਵਜਾਉਂਦੇ ਤਾਂ ਮੈਂ ਪ੍ਰਬੰਧਕਾਂ ਨੂੰ, ਪ੍ਰਬੰਧਕ ਮੇਰੇ ਸੱਜਣ ਮਿੱਤਰ ਸੀ, ਮੈਂ ਕਿਹਾ ਸੱਜਣੋ ਆ ਪਟਾਕਿਆਂ ਵਾਲਾ ਕੰਮ ਬੰਦ ਕਰ, ਸ਼ਹੀਦੀ ਦਿਹਾੜੇ ਚੱਲਦੇ ਨੇ, ਠੀਕ ਹੈ ਤੁਸੀਂ ਵਿੱਚ ਪ੍ਰਕਾਸ਼ ਪੁਰਬ ਦਾ ਨਗਰ ਕੀਰਤਨ ਕੱਢ ਰਹੇ ਹੋ, ਪਰ ਪਟਾਕਿਆਂ ਵਾਲਿਆਂ ਕੰਮਾਂ ਤੋਂ ਸ਼ੁਭ ਨੀਕ ਨਹੀਂ ਗੱਲ। ਸੋ ਇਸ ਕਰਕੇ ਮੇਰੀ ਤੁਹਾਡੇ ਅੱਗੇ ਵੀ ਅਰਜ਼ ਹੈ ਵੀ ਜੇ ਕਿਸੇ ਸੇਵਾ ਕਰਨੀ ਸੰਗਤ ਦੀ ਕੋਈ ਲੰਗਰ ਪਾਣੀ ਤਾਂ ਉਸੇ ਹਿਸਾਬ ਨਾਲ ਹੀ ਰੱਖਿਓ ਵੀ ਸਾਦਾ ਮਰਾਦਾ ਜਿਹਾ ਕੰਮ, ਅਤੇ ਬਾਕੀ ਤੁਸੀਂ ਵੀ ਖਾਣ ਪੀਣ ਲੱਗਿਆਂ ਥੋੜ੍ਹਾ ਸੰਕੋਚ ਕਰਕੇ ਖਾਇਓ, ਮੂੰਹ 'ਚ ਮਿੱਠਾ ਪਾਉਣ ਲੱਗਿਆਂ ਚੇਤੇ ਕਰ ਲਈ ਕੱਲ੍ਹ ਗੁਰੂ ਕੇ ਲਾਲਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਚੇਤੇ ਕਰ ਮੂੰਹ 'ਚ ਪਾਉਣ ਲੱਗਿਆ। ਮੈਂ ਉੱਧਰ ਆ ਜਾਵਾਂ, ਉੱਧਰ ਕਲਗੀਧਰ ਬਾਪੂ ਜੀ ਮਹਾਰਾਜ ਨੇ ਕਿਹਾ ਵਾਹਿਗੁਰੂ ਕਹਿਣਾ, ਅਤੇ ਦੂਜੇ ਪਾਸੇ ਗੁਰੂ ਕੇ ਲਾਲ ਕਚਹਿਰੀ ਵਿੱਚ ਖੜ੍ਹੇ ਹੋ ਕੇ ਕੀ ਕਹਿੰਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ। ਇਮਾਨਦਾਰ ਹੁੰਗਾਰਾ ਭਰ ਕੇ ਦੱਸਿਓ ਕੀ ਇਹ ਫਤਿਹ ਸਾਡੇ ਘਰਾਂ 'ਚ ਬੁਲਾਈ ਜਾਂਦੀ ਹੈ, ਬੁਲਾਈ ਜਾਂਦੀ ਹੈ, ਕੋਈ ਹਾਂ ਨਾ ਦਾ ਹੁੰਗਾਰਾ ਤਾਂ ਭਰੋ, ਬੁਲਾਈ ਜਾਂਦੀ ਹੈ ਜੀ, ਨਹੀਂ ਬੁਲਾਈ। ਸਾਡੇ ਘਰ ਕੋ ਰਿਸ਼ਤੇਦਾਰ ਆਇਆ ਹੋਵੇ, ਵਾਪਸ ਜਾਣਾ ਹੋਵੇ, ਬੱਚਾ ਅਸੀਂ ਉਂਗਲ ਲਾਇਆ ਹੋਵੇ, ਮੋਢੇ ਲਾਇਆ ਹੋਵੇ, ਚੁੱਕਿਆ ਹੋਵੇ, ਕੋਲ ਖੜਾ ਹੋਵੇ, ਅਤੇ ਕੀ ਕਹਿੰਦੇ, ਕਹਿੰਦੇ ਕਰਦੇ ਭਲਾ ਰਿਸ਼ਤੇਦਾਰ, ਕੀ ਕਰਦੇ ਜੀ ਬੱਚੇ ਨੂੰ, ਕੀ ਕਹਿੰਦੇ ਕਰਦੇ, ਕੀ ਕਰਦੇ ਭਲਾ, ਹਾਂ ਬਾਏ ਕਰਦੇ।
ਅਸੀਂ ਬਾਏ ਕਰਨੇ ਤੇ ਸਖਾਲੇ ਟਾਟਾ ਕਰਨੇ ਤੇ ਸਖਾਲੇ ਭੈਣਾਂ ਚੰਗੀਆਂ ਭਲੀਆਂ ਧੀਆਂ ਬੱਚੀਆਂ ਚੰਗੀਆਂ ਭਲੀਆਂ ਇੱਕ ਦੂਜੇ ਨੂੰ ਮਿਲਣ ਲੱਗੀਆਂ ਹਾਏ ਹਾਏ ਕਰਨਗੀਆਂ ਹਾਏ ਹਾਏ ਕਰਨਾ ਆ ਗਿਆ ਬਾਏ ਬਾਏ ਕਰਨਾ ਸਿਖਾ ਲਿਆ ਟਾਟਾ ਕਰਨਾ ਸਿਖਾ ਲਿਆ ਆ ਕਈ ਵਾਰੀ ਮਾਂ ਆਪਣੇ ਬੱਚੇ ਨੂੰ ਲੈ ਕੇ ਸੱਚੇ ਸਤਿਗੁਰੂ ਦੇ ਦਰ ਆਉਂਦੀ ਹੈ ਕਹਿਣਾ ਤੇ ਚਾਹੀਦਾ ਪੁੱਤ ਹੱਥ ਜੋੜ ਨਮਸਕਾਰ ਕਰ ਮੱਥਾ ਟੇਕ ਅਰਦਾਸ ਕਰ ਪ੍ਰਕਰਮਾ ਕਰ ਪਰ ਮਾਂ ਤੇ ਕੁਝ ਹੋਰ ਹੀ ਕਹਿੰਦੀ ਹੈ ਬੱਚੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜਾ ਕਰਕੇ ਕੀ ਕਹਿੰਦੀ ਹੈ ਭਲਾ ਹਾਂ ਸਹੀ ਬੋਲਿਆ ਤੁਸੀਂ ਕੀ ਕਹਿੰਦੀ ਹੈ ਮਾਂ ਕਹਿੰਦੀ ਬਾਬੇ ਨੂੰ ਜੈ ਕਰ ਉਹ ਭਲੇ ਉਹ ਇੱਥੇ ਕਿਹੜੇ ਬਾਬੇ ਨੂੰ ਜੈ ਕਰਨ ਇੱਥੇ ਕਿਸੇ ਬਾਬੇ ਬੂਬੇ ਦੀ ਜੈ ਨਹੀਂ ਹੁੰਦੀ ਗੱਲ ਯਾਦ ਰੱਖ ਲਿਓ ਇੱਥੇ ਕਿਸੇ ਬਾਬੇ ਦੀ ਜੈ ਨਹੀਂ ਜੇ ਇੱਥੇ ਕੇਵਲ ਹੱਥ ਜੋੜੇ ਜਾਂਦੇ ਨੇ ਸੀਸ ਝੁਕਾਇਆ ਜਾਂਦਾ ਅਰਦਾਸ ਹੁੰਦੀ ਹੈ ਪ੍ਰਕਰਮਾ ਹੁੰਦੀ ਹੈ ਸਾਡੀ ਮਰਿਆਦਾ ਇਹ ਹੈ ਇਮਾਨਦਾਰੀ ਨਾਲ ਹੋਰ ਝਾਤੀ ਮਾਰ ਕੇ ਵੇਖਿਓ ਸਾਡੇ ਬੱਚੇ ਸਤਿ ਸ੍ਰੀ ਅਕਾਲ ਜਰਾ ਖੁੱਲ ਕੇ ਬੁਲਾਉਂਦੇ ਆ ਢੰਗ ਨਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੋਲਦੇ ਆ ਸਾਡੇ ਬੱਚੇ ਜਾਂ ਅਸੀਂ ਬੋਲਦੇ ਨਹੀਂ ਬੋਲਦੇ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਬੋਲਦੇ ਨੇ ਅਸੀਂ ਤਾਂ ਸਤਿ ਸ੍ਰੀ ਅਕਾਲ ਮਾਡਰਨ ਬਣਾ ਛੱਡੀਏ ਅਸੀਂ ਤਾਂ ਮਾਡਰਨ ਅਸੀਂ ਆਪ ਤੇ ਮਾਡਰਨ ਹੋਏ ਹੋਏ ਅਸੀਂ ਸਤਿ ਸ੍ਰੀ ਅਕਾਲ ਵੀ ਨਾਲ ਮਾਡਰਨ ਕਰ ਲਈ ਅਸੀਂ ਕੀ ਕਹਿੰਦੇ ਭਲਾ ਸਤਿ ਸ੍ਰੀ ਅਕਾਲ ਨੂੰ ਕਹਿੰਦੇ ਸਤਿ ਸ੍ਰੀ ਅਕਾਲ ਜੀ ਇਹੀ ਹੈ ਨਾ ਸਾਡੀ ਕਮਾਲ ਦੀ ਗੱਲ ਕੁਝ ਨਾ ਕੁਝ ਸੁਧਾਰ ਕਰ ਲਿਓ ਇਹ ਨਾ ਹੋਵੇ ਵੀ ਅੱਜ ਸੁਣ ਲਿਆ ਤੇ ਸਾਲ ਬਾਅਦ ਫਿਰ ਕਹਾਣੀ ਇੱਥੇ ਹੀ ਖੜੀ ਹੋਈ ਸੁਧਾਰ ਕਰੀਏ ਕੋਈ ਨੀ ਤੁਹਾਨੂੰ ਜੇ ਲੱਗਦਾ ਮੈਂ ਤਾਂ ਹੱਥ ਜੋੜ ਕੇ ਕਹਿੰਦਾ ਸੰਗਤ ਗੁਰੂ ਰੂਪ ਹੈ ਸੰਗਤ ਨੂੰ ਮਹਾਰਾਜ ਨੇ ਬੜਾ ਉੱਚਾ ਦਰਜਾ ਦਿੱਤਾ 21ਵੇਂ ਹੈ 21 ਗੁਰੂ ਕੀ ਹੈ 20 ਗੁਰੂ 20ਵੇਂ ਹੈ ਇਹਦੇ ਕਰਕੇ ਸੰਗਤ ਕੀ ਹੈ ਗੁਰੂ ਨਾਲ ਜੁੜੀ ਹੈ 20 ਗੁਰੂ ਵਾਲੇ ਨੇ ਇਹ ਗੱਲ ਨਾਲ ਯਾਦ ਰੱਖਿਓ ਇਹ ਨੁਕਤਾ ਬਰੀਕੀ ਵਾਲਾ ਥੋੜ੍ਹਾ ਜਿਹਾ ਮੇਰੇ ਕੋਲ ਸਮਾਂ ਨਹੀਂ ਮੈਨੂੰ ਹੋਰ ਥੋੜ੍ਹਾ ਜਿਹਾ ਬਰੀਕੀ 'ਚ ਲੈ ਕੇ ਜਾਵਾਂ ਉਹ 20ਵੇਂ ਗੁਰੂ ਵਾਲੇ ਨੇ ਉਹ 21ਵਾਂ ਸੰਗਤ ਵਾਲਾ ਜਦੋਂ ਗੁਰੂ ਨਾਲ ਜੁੜਦਾ ਹੈ ਤੇ ਸੰਗਤ 21 ਹੋ ਜਾਂਦੀ ਹੈ ਹਾਂ ਜਿੱਥੇ ਤੁਹਾਨੂੰ ਲੱਗਦਾ ਬਈ ਮੇਰੇ 'ਚ ਸੁਧਾਰ ਕਰਨ ਦੀ ਲੋੜ ਹੈ ਜਿੱਦਾਂ ਮਰਜ਼ੀ ਬੇਚ ਲਿਖੋ ਕਿ ਕੌਣ ਮੈਂ ਕਰਾਂਗਾ ਜਿੱਥੇ ਸੁਧਾਰ ਦੀ ਲੋੜ ਹੈ ਸਾਰਿਆਂ 'ਚ ਕਰਨਾ ਚਾਹੀਦਾ ਮੇਰੀ ਬੇਨਤੀ ਤੁਹਾਡੇ ਅੱਗੇ ਇਹ ਹੈ ਜਿੱਥੇ ਤੁਹਾਨੂੰ ਮੇਰੇ 'ਚ ਕੋਈ ਲੱਗਦਾ ਵਾਧ ਘਾਟ ਵਿੱਚ ਘੋ ਕੇ ਕਹੋ ਭਾਈ ਸਾਹਿਬ ਆਹ ਗੱਲਬਾਤ ਹੈ ਨੇੜੇ ਕਰੀਏ ਗੱਲ ਗੁਰੂ ਕਹਿ ਲਾਲਾ ਨੇ ਫਤਿਹ ਬੁਲਾਈ ਉੱਧਰ ਵਾਹਿਗੁਰੂ ਬਾਪੂ ਕਹਿੰਦਾ ਵਾਹਿਗੁਰੂ ਕਹਿਣਾ ਉੱਧਰ ਵੀ ਵਾਹਿਗੁਰੂ ਬੋਲਿਆ ਜਾ ਰਿਹਾ ਇੱਧਰ ਵੀ ਵਾਹਿਗੁਰੂ ਕੀ ਫਤਿਹ ਬੁਲਾਈ ਜਾ ਰਹੀ ਹੈ ਸਤਿਗੁਰੂ ਕਰੇ ਮਿਹਰ ਸੱਚਮੁੱਚ ਪਿਆਰਿਓ ਦੇਣ ਕੋਈ ਨਹੀਂ ਦੇ ਸਕਦਾ ਕੋਈ ਮਾਂ ਗੁਜਰੀ ਦੇ ਬੋਲੋ ਤੇ ਫਤਿਹ ਬੁਲਾਵਾਂ ਦੇਣ ਕੋਈ ਨਹੀਂ ਦੇ ਸਕਦਾ ਕੋਈ ਮਾਂ ਗੁਜਰੀ ਪੋਤਿਆਂ ਦਾ ਸੁਸ ਕਰਕੇ ਬਹੁਤਾ ਵਿਚਾਰ ਨੂੰ ਲਮੇਰਾ ਨਾ ਕਰਦਾ ਹੋਇਆ ਸੱਚੇ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਤਾਰ ਜੀ ਦਾ ਕੋਟਾਨ ਕੋਟ ਸ਼ੁਕਰ ਕਰਦਾ ਹੋਇਆ ਤੁਸੀਂ ਸਾਰੀਆਂ ਭੈਣਾਂ ਮਾਵਾਂ ਧੀਆਂ ਬੱਚੀਆਂ ਨੌਜਵਾਨ ਵੀਰ ਬਜ਼ੁਰਗ ਸਾਰੇ ਵੀਰ ਸੁਖਵਿੰਦਰ ਸਿੰਘ ਜੀ ਵੀਰ ਸੁਰਜੀਤ ਸਿੰਘ ਜੀ ਸਾਰੇ ਸਰਦਾਰ ਅਵਤਾਰ ਸਿੰਘ ਜੀ ਹੋਣੀ ਸੋ ਸਾਰੇ ਹੀ ਧੰਨਤਾ ਦੇ ਯੋਗ ਰਲ ਮਿਲ ਕੇ ਇਹ ਸਮਾਗਮ ਬੜਾ ਸੋਹਣਾ ਆਰੰਭਿਆ ਹੋਇਆ ਮੇਰੀ ਤੇ ਦਾਤੇ ਦੇ ਚਰਨਾਂ 'ਚ ਅਰਦਾਸ ਹੈ ਕਿ ਮਾਲਕ ਹੋਰ ਕਰੇ ਇਸ ਸਮਾਗਮ ਨੂੰ ਹੋਰ ਚੜ੍ਹਦੀ ਕਲਾ ਵਿੱਚ ਕਰੇ ਬੜੀ ਚੰਗੀ ਗੱਲ ਹੈ ਕਿਉਂਕਿ ਮੈਂ ਇੱਦਾਂ ਘਰ ਘਰ ਵਿੱਚ ਹਾਂ ਇੱਕ ਨਗਰ ਹੈ ਅੰਬਾਲਾ ਜੱਟਾਂ ਉੱਥੇ ਮੈਂ ਇੱਕ ਦਿਨ 20 ਤਰੀਕ ਨੂੰ ਇੱਕ ਦਿਨ ਦੀ ਹਾਜ਼ਰੀ 2 ਦਿਨ ਕਹਿੰਦੇ ਸੀ ਮੈਂ ਇੱਕ ਦਿਨ ਦੀ ਹਾਜ਼ਰੀ ਉਹਨਾਂ ਕੋਲ ਭਰ ਕੇ ਆਇਆ ਅਤੇ ਉੱਥੇ ਵੀ ਭੈਣਾਂ ਨੇ 20 ਤਰੀਕ ਤੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਉਹ ਗੁਰਦੁਆਰਾ ਸਾਹਿਬ 'ਚ ਆਰੰਭ ਕੀਤੇ ਇਹ ਘਰ ਘਰ ਵਾਲਾ ਸਿਸਟਮ ਜਿਹੜਾ ਮੈਂ ਪਹਿਲੀ ਵਾਰੀ ਵੇਖਿਆ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਤੇ ਇਹ ਘਰ ਘਰ 'ਚ ਸਮਾਗਮ ਕਰਨੇ ਬੜੀ ਚੰਗੀ ਗੱਲ ਹੈ ਮੈਂ ਪਹਿਲੀ ਵਾਰੀ ਵੇਖਿਆ ਆਪਣੀ ਜ਼ਿੰਦਗੀ ਦੇ ਇੰਨੇ ਅਰਸੇ ਤੱਕ ਅਤੇ ਧੰਤਾ ਦੇ ਯੋਗ ਨੂੰ ਸਾਡੀ ਸੰਗਤ ਧੰਤਾ ਦੇ ਯੋਗ ਨੇ ਪਰਿਵਾਰ ਜਿਹੜੇ ਸੇਵਾਵਾਂ ਲੈਂਦੇ ਨੇ ਵੱਧ ਚੜ੍ਹ ਕੇ ਸੇਵਾਵਾਂ ਲਿਆ
ਕਲਗੀਧਰ ਬਾਪੂ ਨੇ ਆਪਣਾ ਘਰ ਬਾਰ ਛੱਡਿਆ, ਸਾਨੂੰ ਘਰਾਂ ਵਾਲੇ ਬਣਾ ਗਿਆ। ਬਾਪੂ ਆਪ ਰਾਤਾਂ ਚਮਕਾਉਣ ਦੀ ਗੜੀ 'ਚ ਧਰਤੀ 'ਤੇ, ਮਾਛੀਵਾੜੇ ਦੇ ਜੰਗਲ 'ਚ ਧਰਤੀ 'ਤੇ ਪੈ ਕੇ ਅਤੇ ਧਰਤੀ 'ਤੇ ਬਹਿ ਕੇ ਬਾਪੂ ਰਾਤਾਂ ਕੱਟ ਗਿਆ, ਪਰ ਸਾਨੂੰ ਮੰਜੀਆਂ 'ਤੇ ਪਾ ਗਿਆ। ਕਿੱਥੋਂ ਦੇਣਾ ਦਿਓਗੇ? ਤੁਸੀਂ ਚੇਤੇ ਕਰੋ, ਹਾਂ ਸਾਡੇ ਤਨ 'ਤੇ ਲੂਈਆਂ ਨੇ, ਕੋਟ ਨੇ, ਮੋਟੇ ਕੱਪੜੇ ਨੇ, ਚਾਰ ਦੀਵਾਰੀ 'ਚ ਬੈਠੇ ਹਾਂ, ਥੱਲੇ ਗੱਦੇ ਨੇ, ਉੱਤੇ ਕੰਬਲ ਵਿਛੇ ਹੋਏ ਨੇ, ਘਰ ਜਾਵਾਂਗੇ, ਜਾ ਰਜਾਈਆਂ 'ਚ ਬੈਠਾਂਗੇ, ਆਪਣੀ ਸੁੱਤ ਨੂੰ ਠੰਡੇ ਬੁਰਜ ਵਿੱਚ ਲੈ ਕੇ ਜਾਓ। ਹਾਂ ਭਲਾ 7 ਤੇ 9 ਸਾਲ ਅਤੇ 80 ਸਾਲਾਂ ਤੋਂ ਉੱਤੇ ਦੀ ਦਾਦੀ ਬੈਠੀ ਹੋਏਗੀ ਅਤੇ ਠੰਡ ਕੀ ਹਾਰ ਕਰਦੀ ਹੋਵੇਗੀ। ਦੇਖੋ ਵਿਚਾਰ, ਸਾਨੂੰ ਤਾਂ ਨਿੱਘ ਦੇ ਕੇ ਗਏ ਨਾ ਉਹਦਾ ਪਾਲਾ ਤਾਂ ਸਾਰਾ ਉਹਨਾਂ ਨੇ ਆਪਣੇ 'ਤੇ ਹੰਢਾ ਲਿਆ, ਸਾਨੂੰ ਨਿੱਘਾ ਕਰ ਗਏ, ਸਾਨੂੰ ਨਿੱਘ ਦੇ ਗਏ। ਕਲਗੀਧਰ ਬਾਪੂ ਜੀ ਮਹਾਰਾਜ ਨੇ 4 ਸਾਹਿਬਜ਼ਾਦੇ ਸ਼ਹੀਦ ਕਰਵਾ ਕੇ ਆਪਣੀ ਗੋਦ ਖਾਲੀ ਕਰ ਲਈ, ਪਰ ਸਾਡੀਆਂ ਗੋਦਾਂ 'ਚ ਬਾਪੂ ਪੁੱਤ ਵੀ ਪਾ ਗਿਆ, ਪੋਤੇ ਵੀ ਪਾ ਗਿਆ ਅਤੇ ਦੋਤਰੇ ਵੀ ਪਾ ਗਿਆ। ਕਿੱਥੋਂ ਦੇਣਾ ਦੇ? ਉਸ ਬਾਪੂ ਦਾ ਦੇਣਾ ਨਹੀਂ ਦੇ ਸਕਦੇ। ਬਸ ਇਹੀ ਆ ਵੀ ਬਾਣੀ ਨਾਲ ਜੁੜੋ, ਬਾਣੀ ਪੜ੍ਹੋ, ਸੱਚੇ ਸਤਿਗੁਰੂ ਦੇ ਚਰਨਾਂ ਦਾ ਓਟ ਆਸਰਾ ਟੇਕ, ਭਰੋਸਾ ਜਿਹੜਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੱਖਿਓ। 4 ਵਾਰੀ ਮੇਰੇ ਕਲਗੀਧਰ ਬਾਪੂ ਦਾ ਸਿਰ ਝੁਕਿਆ ਸੀ, 3 ਵਾਰੀ 5 ਪਿਆਰਿਆਂ ਦੇ ਸਨਮੁਖ ਅਤੇ 1 ਵਾਰੀ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ। ਬੋਲੇ ਸੋ ਨਿਹਾਲ, ਪ੍ਰਣ ਕਰ ਲਓ ਇਹਨਾਂ ਸਾਕਿਆਂ 'ਚ ਵੀ, ਇਹ ਸਿਰ ਝੁਕੂ ਅਤੇ 5 ਪਿਆਰਿਆਂ ਅੱਗੇ ਝੁਕੇ, ਇਹ ਸਿਰ ਝੁਕੇ ਅਤੇ ਗੁਰੂ ਗ੍ਰੰਥ ਸਾਹਿਬ ਅੱਗੇ ਤੀਜੀ ਜਗ੍ਹਾ 'ਤੇ ਸਿਰ ਕਿਤੇ ਨਾ ਝੁਕੇ। ਪ੍ਰਣ ਕਰੇ ਇਹਨਾਂ ਸਾਕਿਆਂ 'ਤੇ, ਦਾਤਾ ਰਹਿਮਤ ਕਰੇ। ਇੱਥੇ ਵਿਚਾਰ ਦੀ ਲੜੀ ਸੰਕੋਚਦਾ ਜੀ, ਸੱਚੇ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ, ਤੁਹਾਡਾ, ਸਾਰੀਆਂ ਸੰਗਤਾਂ ਦਾ, ਸਮੁੱਚੇ ਪ੍ਰਬੰਧਕ ਵੀਰਾਂ ਦਾ, ਆਪਣੀਆਂ ਮਾਵਾਂ, ਭੈਣਾਂ, ਧੀਆਂ, ਬੱਚੀਆਂ, ਬੱਚੇ, ਨੌਜਵਾਨ ਵੀਰ, ਬਜ਼ੁਰਗ ਸਭਨਾਂ ਦਾ, ਤੁਹਾਡੇ ਦਿੱਤੇ ਹੋਏ ਪਿਆਰ ਦਾ ਕਰਜ਼ਦਾਰ ਹਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਦਾਤਾ ਜੀ ਮਹਾਰਾਜ ਜੀ ਦੀ ਪਿਆਰ ਝੂਲਤਾ, ਉਹਨਾਂ ਨੇ ਆਪਣੇ ਦਰ ਘਰ ਦੀ ਸੇਵਾ ਲੈਣੀ ਸੀ ਅਤੇ ਸੰਗਤਾਂ ਨੇ ਪਿਆਰ ਬੇਅੰਤ ਬਖਸ਼ਿਸ਼ ਕੀਤਾ ਹੈ, ਬੇਅੰਤ ਬਖਸ਼ਿਸ਼ਾਂ ਪਿਆਰ ਸੰਗਤਾਂ ਕਰਦੀਆਂ ਨੇ। ਸੋ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। 28 ਤਰੀਕ ਵਾਲੀ ਹਾਜ਼ਰੀ ਮੈਂ ਅੱਜ ਜਿਹੜਾ ਹੈ ਸਮੇਂ ਦਾ ਅੱਗਾ ਪਿੱਛਾ ਕਰਕੇ ਵੀ ਹਾਜ਼ਰੀ ਜ਼ਰੂਰ ਭਰਨੀ ਹੈ, ਵਚਨ ਕੀਤਾ ਮੈਂ। ਸੋ ਇਸ ਕਰਕੇ ਹਾਜ਼ਰੀ ਜਿਹੜੀ 28 ਤਰੀਕ ਵਾਲੀ ਅੱਜ ਭਰੀ ਹੈ, ਕੱਲ੍ਹ ਮੈਂ ਬੰਬੇ ਨੂੰ ਜਾਣਾ ਤਾਂ ਕਰਕੇ। ਸੋ ਤੁਸੀਂ ਅਰਦਾਸਾਂ ਕਰਿਓ ਕਲਗੀਧਰ ਬਾਪੂ ਦੇ ਚਰਨਾਂ 'ਚ, ਤੁਸੀਂ ਅਰਦਾਸ ਕਰਿਓ ਧੰਨ ਗੁਰੂ ਹਰਗੋਬਿੰਦ ਸਾਹਿਬ ਦਾਤਾ ਜੀ ਦੇ ਚਰਨਾਂ 'ਚ। ਮੈਂ ਆਪਮਾਨੀ ਮਨ ਅੰਦਰ ਨਾ ਕਈ ਵਾਰੀ ਕਹਿੰਦਾ ਨਾ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਦਾਤਾ, ਤੇਰੇ ਦਰ ਦੇ ਉੱਤੇ ਇੱਕ ਬੰਦਾ ਸੇਵਾ ਕਰਦਾ ਸੀ। ਇੱਕ ਬੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ 'ਤੇ ਸੇਵਾ ਕੀਤੀ, ਗਿਆਨੀ ਜੀ ਦੀ। ਗੁਰੂ ਹਰਗੋਬਿੰਦ ਸਾਹਿਬ ਦੇ ਦਰ ਘਰ ਇੱਕ ਬੰਦੇ ਨੇ ਸੇਵਾ ਕੀਤੀ, ਗਿਆਨੀ ਜੀ ਦੀ। ਅਤੇ ਗੁਰੂ ਹਰ ਵੱਖਰੀ ਗੱਲ ਹੈ ਵੀ ਉਹਨੇ ਕੌਮ ਲਈ ਕੁਝ ਕੀਤਾ ਨਹੀਂ ਕੀਤਾ, ਉਹ ਚੁੱਪ ਰਿਹਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਉਸ ਬੰਦੇ ਨੇ ਸੇਵਾ ਕੀਤੀ, ਗਿਆਨੀ ਜੀ ਦੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨੂੰ ਰਾਸ਼ਟਰਪਤੀ ਦੀ ਕੁਰਸੀ ਤੱਕ ਲੈ ਗਏ। ਉਹ ਗਿਆਨੀ ਗਿਆਨ ਸਿੰਘ ਚੇਤੇ ਰੱਖਿਓ, ਇੱਥੇ ਸੇਵਾ ਕਰਕੇ ਜਾਓ ਗੁਰੂ ਹਰਗੋਬਿੰਦ ਸਾਹਿਬ ਦੇ ਦਰ 'ਤੇ। ਅਤੇ ਮੈਂ ਕਹਿੰਦਾ ਦਾਤਾ, ਮੈਂ ਇੱਕੋ ਗੱਲ ਕਹਿੰਦਾ, ਗੁਰੂ ਹਰਗੋਬਿੰਦ ਸਾਹਿਬ ਦੇ ਦਰ 'ਤੇ ਜਾਓ ਪਿਆਰਿਓ। ਸਾਡਾ ਦਿਮਾਗ ਬਹੁਤ ਚੱਲਦਾ, ਬੰਦਾ ਸ਼ੈਤਾਨੀਆਂ ਬੜੀਆਂ ਕਰਦਾ, ਬਹੁਤ ਕੁਝ ਕਰਦਾ। ਮੈਂ ਕਹਿੰਦਾ ਜਦੋਂ ਬਾਪੂ ਦੇ ਦਰ 'ਤੇ ਜਾਣਾ, ਦਿਮਾਗ ਬੰਦ ਕਰ ਲਈ ਅਤੇ ਆਪਣਾ ਦਿਲ ਬਾਪੂ ਦੇ ਚਰਨਾਂ 'ਚ ਖੋਲ੍ਹ ਲਈ ਅਤੇ ਜੋੜ ਲਈ, ਦਿਮਾਗ ਛੱਡ ਜਾਈ ਬਾਹਰ। ਜੇ ਉੱਥੇ ਦਿਮਾਗ ਚਲਾਏਗਾ ਤਾਂ ਫਿਰ ਪੱਲੇ ਕੱਖ ਨਹੀਂ ਪੈਣਾ, ਅਤੇ ਜੇ ਉੱਥੇ ਦਿਲ ਬਾਪੂ ਦੇ ਚਰਨਾਂ ਨਾਲ ਜੋੜੇਗਾ ਨਾ, ਝੋਲੀ ਜਿੱਡੀ ਵੱਡੀ ਮਰਜ਼ੀ ਕਰਕੇ ਲੈ ਜਾਏ, ਬਾਪੂ ਝੋਲੀ ਭਰ ਕੇ ਤੈਨੂੰ ਘਰ ਨੂੰ ਤੋਰੇ ਹੋਵੇ। ਪਿਆਰਿਓ ਇਹ ਮੇਰੀ ਬੇਨਤੀ ਹੈ, ਮਾਲਕ ਮੇਰ ਕਰੇ। ਸੋ ਸਾਰਿਆਂ ਦਾ, ਸਭਨਾਂ ਦਾ ਧੰਨਵਾਦ, ਭੁੱਲਾ ਚੁੱਕਾਂ ਦੀ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਵੀਰ, ਭੈਣਾਂ, ਮਾਵਾਂ, ਧੀਆਂ, ਬੱਚੀਆਂ, ਬੱਚੇ, ਬਜ਼ੁਰਗ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਮੇਰੇ ਛੋਟੇ ਵੀਰ ਅਜੀਜ਼ ਪਰ ਮਿੱਤਰ ਗਿਆਨੀ ਤਰਨਜੀਤ ਸਿੰਘ ਜੀ, ਗੁਰੂ ਕੀ ਹਜ਼ੂਰੀ ਵਿੱਚ ਤਾਬੇ ਵਿੱਚ ਸ਼ੋਭਤ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਸਾਰਿਆਂ ਦਾ ਧੰਨਵਾਦ। ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਪਾਠ ਤੁਸੀਂ ਸਤਿਕਾਰਯੋਗ ਭਾਈ ਸਾਹਿਬ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਆਪ ਸਾਰੇ ਕਰਿਓ, ਕਿਉਂਕਿ ਮੈਂ ਮੁਕੇਰੀਆਂ ਪਹੁੰਚਣਾ, ਸਮਾਂ ਵੀ ਥੋੜ੍ਹਾ ਧੁੰਦਦਾ ਹੈ, 9 ਵਜੇ ਤੱਕ ਸਮਾਂ, 9